ਕਈ ਵਾਰ ਜ਼ਿੰਦਗੀ ਬੜੀ ਬੇਰੰਗ ਜਿਹੀ ਲੱਗਣ ਲੱਗ ਜਾਂਦੀ ਹੈ ਤੇ ਸਵੇਰੇ ਉੱਠਣਾ ਵੀ ਇੱਕ ਬੋਝ ਲੱਗਦਾ ਹੈ। ਫਿਰ ਇੱਕ ਦਿਨ ਮੇਰੇ ਦੋਸਤ ਨੇ ਇੱਕ ਸਲਾਹ ਦਿੱਤੀ ਕਿ ਅਮਨ ਆਪਣੇ ਲਈ ਕੁਝ ਖਾਸ ਕਰਨਾ ਸ਼ੁਰੂ ਕਰ। ਬਸ ਉੱਥੋਂ ਹੀ ਸ਼ੁਰੂ ਹੋਇਆ ਮੇਰਾ ਇਹ ਕੌਫੀ ਦਾ ਇਹ ਸਫ਼ਰ। ਹੁਣ ਇਹ ਮੇਰੇ ਲਈ ਸਿਰਫ ਇੱਕ ਕੱਪ ਆਫ ਕੌਫੀ ਨਹੀਂ ਬਲਕਿ ਮੇਰੇ ਦਿਨ ਦੀ ਸਹੀ ਸ਼ੁਰੂਆਤ। ਹੁਣ ਮੈਂ ਸਵੇਰ ਦਾ ਇੰਤਜ਼ਾਰ ਕਰਦਾ ਹਾਂ ਸਿਰਫ ਉਸ ਇੱਕ ਮਹਿਕ ਤੇ ਉਸ ਇੱਕ ਪਿਆਰੇ ਜਿਹੇ ਘੁੱਟ ਲਈ। Let's get back to work.